ਆ ਗਿਆ ਕਹਿੰਦੇ ਕਿੱਥੇ ਆ ਗਿਆ ਤੂੰ ਉਹਦਾ ਗੇਟ ਲੱਗਿਆ ਪਿਆ ਕਿੱਥੇ ਆ ਗਏ ਪਤੰਦਰੋ ਕਿੱਥੇ ਆ ਦੇਖੋ 40-40 ਕਿਲੋ ਦੀਆਂ ਕਿ ਵੱਧ ਨੇ ਉਹ ਅੱਜਕੱਲ ਕਹਿੰਦੇ ਜ਼ਿੰਦਗੀ ਖਤਮ ਹੈ ਆਹੀ ਚੀਜ਼ ਆ ਵਾ ਜਿਹੜੀ ਬਚਾ ਕੇ ਰੱਖਦੀ ਹੈ ਏਡੇ ਵਾਰ ਨਿਕੰਮੇ ਬੰਦੇ ਨੇ ਫੋਨ ਚਾਰ ਪਹਿਲਾਂ ਨਾਲੇ ਪਤਾ ਹੈ ਜੇ ਤੜਕੇ ਦੇ ਵੀ ਜਾਣਾ ਪਰ ਫੋਨ ਚਾਰਜ ਨਹੀਂ ਕਰਦੇ ਬਾਕੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਹ ਮੁੰਡੇ ਦੀ ਇੰਗੇਜਮੈਂਟ ਹੋ ਗਈ ਹੁਣ ਇਹ ਕਿੱਥੇ ਰਾਹ ਦਿੰਦਾ ਸਵੇਰੇ 9 ਵਜੇ ਦਾ ਪ੍ਰੋਗਰਾਮ ਸੀ ਅੱਜ ਜਾਣ ਦਾ ਡੂਡ ਵਜਾ ਤਾ ਪਤੰਦਰ ਨੇ ਡੂਡ ਉਹ ਟਾਈਮ ਕਰਤਾ ਕਹਿੰਦੇ ਹੁਣ ਜਿਹੜਾ ਅਸੀਂ ਕਹਿ ਨਹੀਂ ਸਕਦੇ ਕਿਹਨੇ ਕਰਿਆ ਆਪ ਜੀ ਸਰ ਆਪ ਜੀ ਨੇ पसीना एसी च उठ के कूलर मूहरों पता ना लगता पसीना बने रहो अज अज का बहुत वधिया लोकेशन बाबे की कृपा नाल वधिया थां ते जाना है ਬਹੁਤ ਟਾਈਮ ਦਾ ਪਲਾਨ ਕਰਿਆ ਹੋਇਆ ਸੀ ਅੱਜ ਕਹਿੰਦੇ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚਣਾ ਉਹ ਪਹਿਲੇ ਨਹੀਂ ਉਹ ਸਰਪ੍ਰਾਈਜ਼ ਭੰਗ ਕਰ ਦਿੰਦੇ ਗੁਰੂ ਆਪੀ ਰਹੀ ਧਰਤੀ ਤੇ ਜਾਵਾਂਗੇ ਅੱਜ ਸਿੱਧੀ ਨੀਤ ਨਾਲ ਇਹ ਮੁੰਡਾ ਨੂੰ ਘੱਟੋ ਘੱਟ ਕਹਿੰਦੇ ਸਾਲ ਹੋ ਗਿਆ ਕਹਿੰਦੇ ਕਿ ਬਾਬੇ ਦੇ ਪਿਛਲੇ ਬਲੌਗ ਨੂੰ ਜਿਹੜਾ ਆਪਣਾ ਪਹਿਲਾ ਦੂਜਾ ਬਲੌਗ ਸੀ ਜਿਹੜਾ ਆਪਣਾ ਮਿੱਠੂ ਕਬਾੜੀਏ ਦੇ ਬਣਾਇਆ ਹੋਇਆ ਸੀ ਸਿੱਧੂ ਮੂਸੇਵਾਲੇ ਨੇ ਜਹਾਜ਼ ਖਰੀਦਣੇ ਬਾਲਾ ਹੀ ਬੇਅੰਤ ਪਿਆਰ ਮਿਲਿਆ ਯਾਰ ਉਹਨੂੰ ਲੱਖ ਵਿਊ ਹੋ ਗਿਆ ਹਲੇ ਵੀ ਮਤਲਬ ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ ਤੇ ਬਸ ਛੇਤੀ ਵੀ ਹੁਣ ਘੈਂਟ ਘੈਂਟ ਬਲੌਗ ਥੋੜੇ ਨਜ਼ਰ ਪੇਸ਼ ਹੋਣਗੇ ਉਹ ਲਾ ਦੇ ਆਟੋਮੈਟਿਕ ਸ਼ੀਸ਼ਾ ਲਾ ਦੇ ਆਟੋਮੈਟਿਕ ਸ਼ੀਸ਼ਾ ਦੇ ਅਸਾਂ ਹੀ ਲੱਗੇ ਨਾ ਨਹੀਂ ਕੋਲਿੰਗ ਨਹੀਂ ਹੁੰਦੀ ਇਹ ਦੇ ਆ ਦੇ ਵੀਆਈਪੀ ਗੱਡੀ ਰੱਖੀ ਥੋੜੀ ਆ ਕੋਠੀ ਪਿਛਲੀ ਵਾਰ ਪਾਈ ਦੀ ਐਤਕੀ ਕਿਰਾਇਆ ਦੇ ਦੇ ਰੱਖੀਆਂ ਦੋਨੇ ਕੋਠੀਆਂ ਇੱਧਰ ਤਾਂ ਹੁਣ ਜਾਣ ਦੀ ਮੂੰਹ ਹੀ ਨਹੀਂ ਕਰਦੇ ਰਹਿੰਦੇ ਜੀ ਇੱਥੇ ਪਤਾ ਨਹੀਂ ਕੀ ਗੱਲ ਕਿਰਾਏ ਦੀ ਦੇ ਕੇ ਛੱਡਤੀ ਬਸ नुकसान होया ये हले उरी पे है नहीं पता कोई जानी नुकसान भी हो गया हौली चलिया करो बई बन के कहिंदे आ के ना पहुंचण नाल तो देरी चंगी है आ देख लो एक्सीडेंट होया पे है मोटरसाइकिल है ਸਵਿਫਟ ਗੱਡੀ ਆ ਤਿੰਨ ਦਿਨ ਹੋ ਗਏ ਬਈ ਆ ਨਹੀਂ ਪਤਾ ਇੱਥੇ ਕੀ ਬਣਾ ਹੋਊ ਮਾਨਸਾ ਕੀ ਬਣਾ ਹੋਊ ਹਾਂ ਇਹ ਮਾਨਸਾ ਕੈਂਚਿਆਂ ਦੇ ਨੇੜੇ ਲੋਕੇਸ਼ਨ ਆ ਹੌਲੀ ਚੱਲਿਆ ਕਰੋ ਬਈ ਜਾਨ ਸਭ ਤੋਂ ਜ਼ਿਆਦਾ ਕੀਮਤੀ ਆ ਆ ਕਹਿੰਦਾ ਕਿੱਥੇ ਆ ਗਏ ਮੂਸੇ ਮੂਸੇ ਮੂਸਾ ਮੂਸਾ ਆ ਗਿਆ ਕਹਿੰਦੇ ਕਿੱਥੇ ਆ ਗਿਆ ਤੂੰ ਉਹਦਾ ਗੇਟ ਲੱਗਿਆ ਪਿਆ ਕਿੱਥੇ ਆ ਗਏ ਪਤੰਦਰੋ ਕਿੱਥੇ ਆ ਗਏ कोशिश पूरी है यार अज मिला दी है मेहनत कहना बस ती आए खेतो फोन करा था रोटी खानी है ए करके आया चोरी मैसेज करता बाला गब्बा सू दस ही नहीं कदों मैसेज करता पिंडो एक बार आ गए जीप टक्कर की घरे जाने बड़ी भजाई जाता थी बतुंदर मुड़के सू पता नहीं लगे भाई किधर लग गई पिंड दे आले दुआले गेड़े बरोला बनाई बन बरोला बनाई जाता थी सची मूह जिहा लुको के उम्मीद भी नहीं थी भी राह टक्कर जो वीडियो भी नहीं आनी सी मुड़ते हूँ बाबे फिर इतों बस ए पता लगता है भी पहला बाबा कहता भी इधर आना दी मेरे को राह च फिरते हो मिल ले मूसे वाले ठीक है कम सफल नहीं होंगे पहला
बाबे को जावे मत्था टेक के फिर आवे। 400 सबसक्राइबर है जरा चैनल से पूरा हो गया 1000 तो उत्ते ही हो गया 1500-1500 नेड़े हो गया 5000 बस बार बार जाएगा खिच के रखे काम पूरा भाई तुम्हें दसा हुआ जो 5000 सबसक्राइबर पूरा हो गया उदो इंडिया एक्सपलोर करना है और वधिया कैंट तरीके करना है तू पहला भी होए होंगे पर वधिया तरीके वीडियो करनी है 1.5 महीना 2 महीने बस पंजाब तो बाहर ही लाने ने उदो बाद इंडिया एक्सपलोर करना पूरा बस खिंच के रखो काम दब के सपोर्ट कर दो वीर बन के सीख जाएंगे ब्लॉग बनाना कोई चक्कर नहीं टेंशन नहीं आई बस यही चढ़नी बी लेट हो गया जी भजा जाना जी धुप च धुप बहुत आ यार बस लंघी थी चल आख्या चल कोई गल नहीं आपदे वर्ग ही होंगे हरेक असी नी दस सकते की काम करे कॉलेज आ जरूर दस सकता है क्यों गए ही नहीं कदे एडमिशन करा के मानसा नेहरू कॉलेज च मौज मस्ती भी करते पर पतंदर कॉलेज गेट च पढ़ते खब्बे हथ बस इधर जाते बेंच उसे बह के ताश खेड के मुड़े आने जा साग खा आते साग लैके जिन्होंने साग खा के मुड़े आते उन्ना महान से शहीदा चने गुरु की का शीतल वंडी साबो तख्त श्री दमदमा साहेब बहुत टाइम का प्लैन बनते महीने तो आ रहे थे डेली रोज कोई ना कोई अड़चन कोई ना कोई पर बाबा भी कहना सी भी आओगे तो है पुत्रों कदे तो आओगे जी अज फिर पहुंच ही गए आखिरकार लवी हूँ गड्डी पार्क कर दी फिर आप जावे अंदर गल कहते होंगे ना कहते बाणिया दुकान ते जाऊगा पहला धूफ बत्ती करूगा है साफ सफाई करूगा कहते जट खेत जाऊगा पहला की करूँ रेहड़ी च उतरू साइकिल खड़ाऊ ट्रैक्टर ले लो पहला कहते चल वो शरला मारीे पेशाब करके आइए आदि आदि कहना तो उम है गड्डी च उतरन सार कहते चल वो पहला बाथरूम करके आइए होर इन्हें कोई काम नहीं तुम देख लो ये दोनों का थोड़ा जो मेदा कमजोर है थोड़ा जो जाओ हूँ इतने कदों कड़ गए ना कर लो पैसे भुले दी एटीएम जो पैसे कढ़ा के ले बैठे गुरुद्वारे तक खड़ा छड़ते करो ओ हेलो इन बड़ा पुन लगू से ब्याह छेती हो गया ब्याह हो छेती छेती मैं तो कहना मैं तो कर ली सेवा मेरा तो है हो अंदर गा नहीं पाना
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਭੋਰਾ ਬਾਬਾ ਦੀਪ ਸਿੰਘ ਜੀ ਦਾ ਹੈ ਜੀ। ਇੱਥੇ ਬਾਬਾ ਦੀਪ ਸਿੰਘ ਨੇ ਬੈਠ ਕੇ ਚਾਰ ਗੁਰੂ ਗ੍ਰੰਥ ਸਾਹਿਬ ਦੇ ਸੂਪਾਂ ਦਾ ਉਤਾਰਾ ਕੀਤਾ, ਚਾਰ ਕਾਪੀਆਂ ਕੀਤੀਆਂ, 52-53 ਸਾਲ ਭਗਤੀ ਕੀਤੀ ਹੈ ਜੀ। ਇਹਦੇ ਵਿੱਚ ਦੋ ਘੜੇ ਹੈ, ਇੱਕ ਉੱਧਰ ਹੈ ਇੱਕ ਉੱਧਰ ਹੈ, ਜਿਨ੍ਹਾਂ 'ਚ ਬਾਬਾ ਜੀ ਭੁੱਜੇ ਹੋਏ ਚਣੇ ਅਤੇ ਜਲ ਰੱਖਿਆ ਕਰਦੇ ਸੀ। ਇੱਥੋਂ ਹੀ ਅਰਦਾਸ ਕਰਕੇ ਬਾਬਾ ਦੀਪ ਸਿੰਘ ਚੱਲੇ ਸੀ ਦਰਬਾਰ ਸਾਹਿਬ ਨੂੰ ਗਏ। ਰਸਤੇ 'ਚ ਉਹਨਾਂ ਦਾ ਚੱਬੇ ਦੇ ਮਲਾਮ ਦੇ ਅੰਦਰ ਸਾਂਝਾ ਵਾਰ ਲੱਗਣ ਦੇ ਕਾਰਨ ਸੀਸ ਕੱਟਿਆ ਗਿਆ ਸੀ। ਫਿਰ ਅਸੀਂ ਇਸ ਤਰ੍ਹਾਂ ਇੱਧਰ ਕੇ ਦਰਬਾਰ ਸਾਹਿਬ ਪਹੁੰਚੇ ਸੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰੇਕ ਪੰਜਾਬੀ ਦਾ ਜਨਮ ਸਿੱਧ ਅਧਿਕਾਰ ਗੁਰੂ ਕਾ ਲੰਗਰ। ਇੱਧਰ ਨੂੰ ਹੋਈਆਂ ਸੰਗਤਾਂ 12 ਪ੍ਰਸ਼ਾਦੇ ਪੀ ਕੇ 3 ਪਾਟੇ ਚਾਹ ਦੇ, ਹੁਣ ਆ ਖੜਾ ਹੱਲਿਆ ਨਹੀਂ ਹੁੰਦਾ, ਹੁਣ ਹੱਲਿਆ ਨਹੀਂ ਹੁੰਦਾ, ਹੁਣ ਨੀਂਦ ਆਈ ਹੁੰਦੀ ਆ ਨਾ, ਨੀਂਦ ਆਉਂਦੀ ਹੁਣ ਤਾਂ ਜੀ ਕਰਦਾ ਸੌਣ ਨੂੰ, ਫਿਰ ਉਦੋਂ ਘੱਟ ਖਾਣਾ ਪ੍ਰਸ਼ਾਦੇ। ਲੰਗਰ ਦੀ ਚੀਜ਼ ਹੁੰਦੀ ਆ, ਥੋੜ੍ਹੀ ਥੋੜ੍ਹੀ ਖਾਣੀ ਚਾਹੀਦੀ ਆ। ਤਾਂ ਉਹ ਕਿੰਨੇ ਉਹ ਕਹਿੰਦਾ ਮੈਂ ਇੱਕੋ ਛਕਿਆ ਬੈਠਾ ਨਾਲ ਦੱਸੀ ਕੈਸ਼ ਕਿਹਨੇ ਦੱਸੀ ਬਾਬਾ ਦਾ ਤੇਰੇ ਕਿਹੜੀ ਲੱਗਿਆ ਬਾਬਾ ਦਾ ਇਹਦੇ ਕਿਹਨੇ ਐਂ ਨਹੀਂ ਕਰਦਾ ਬਾਬੇ ਜੋਟਾ ਜੋਟੀ ਇਧਰ ਆਇਆ ਉਦੋਂ ਉਹਦਾ ਦੇਖ ਪੰਜਾਬੀਆਂ ਦਾ ਜਨਮ ਸਿੱਧ ਅਧਿਕਾਰ ਹੈ ਲੰਗਰ, ਪਰ ਐਂ ਨਹੀਂ ਹਿਸਾਬ ਨਾਲ ਹੈ। ਤੇਰਾ ਤਾਂ ਵਿਆਹ ਹੋ ਗਿਆ ਵੀਰੇ, ਤੂੰ ਤਾਂ ਆਹ ਲੈ ਆਹ ਚੀਜ਼ਾਂ, ਬਸ 2 ਮਹੀਨਿਆਂ ਨੂੰ ਤੂੰ ਤਾਂ ਤਿਆਰੀਆਂ ਕਰ ਲਾ ਹੈ ਓਏ ਸੁਖੀ, ਇਹਨੂੰ ਆਖਿਆ ਵੀ ਤੂੰ ਆਹ ਸਮਾਨ ਲੈ, 2 ਮਹੀਨਿਆਂ ਨੂੰ ਵਿਆਹ ਤੇਰਾ ਤਿਆਰੀਆਂ ਕਰ ਹੋਣੇ, ਤੂੰ ਕਾਹਦੀ ਦਵਾਈ ਰਗੜੇਗਾ, ਚੱਲ ਲੋੜ ਹੀ ਨਾ ਪਵੇ ਰੱਬ ਕਰੇ। ਭਲਵਾਨ ਦੇਖੇ ਹੋਣਗੇ ਸੁਣਿਆ ਹੋਊ, ਪਰ ਜਿਹੜਾ ਅੱਜ ਭਲਵਾਨ ਦਿਖਾ ਰਿਹਾ ਤੁਹਾਨੂੰ, ਅੱਜ ਇੱਥੇ ਟੱਕ ਮਿਲ ਗਿਆ ਸਾਨੂੰ ਕੁਦਰਤੀ ਮੂੰਗਲੀਆਂ ਫੇਰਦੇ ਪਹਿਲਵਾਨ, ਆਹ ਦੇਖੋ 40-40 ਕਿਲੋ ਦੀਆਂ ਕਿ ਵੱਧ ਨੇ ਹੋਏ, ਮਤਲਬ 1.5-1.5 ਮਣ ਦੀਆਂ, 60-60 ਕਿਲੋ ਦੀਆਂ ਮੂੰਗਲੀਆਂ ਫੇਰਦੇ ਹੋਏ ਪਹਿਲਵਾਨ, ਅੰਤਰਰਾਸ਼ਟਰੀ ਜੇਤੂ, ਸੋਨੇ ਦਾ ਗਦਾ ਜਿੱਤਿਆ ਹੋਇਆ ਨੇ। ਚੱਲ ਧਰਦੇ ਯਾਰ, ਬਾਈ ਵੀ ਦਵਾਈ ਲੈਣ ਲੱਗ ਗਿਆ ਇਹਨੂੰ ਦੇਖ ਕੇ, ਬਹੁਤ ਤਕੜਾ ਭਲਵਾਨ ਆ ਗਿਆ। 5 ਕੁਲਫੀਆਂ ਲਈਆਂ 20 ਰੀਆਂ ਕਹਿੰਦਾ ਲੈਸੇ ਚ, ਆਹ ਦੇਖ ਲੈ ਫੜਾ ਲਾਂਗੇ ਦੇ ਤੇ ਜੀ ਦੇ ਤੇ ਬੇਬੇ ਪੈਸੇ, ਊਂ ਇਹ ਬੰਦਾ ਇਹੋ ਜਿਹਾ ਹੀ ਆ, ਪੈਸੇ ਪੂਸੇ ਘੱਟ ਹੀ ਦਿੰਦਾ ਇਹ। ਮਿਹਰਬਾਨੀ ਹੁਣ ਬਾਬੇ ਇੱਥੋਂ ਹੁਣ ਵਾਪਸ ਜਾਂਦੇ ਆ, ਰਾਤ ਜਿਹੜੇ ਆਪਣੇ ਹੁੰਦੇ ਹੋਏ ਨੇ ਉਹ ਦੇਖਦੇ ਆ ਪੂਰੇ ਹੁੰਦੇ ਆ ਘਰੇ, ਮਜੇ ਮਾਸ਼ੀ ਕੁਲਫੀ। ਪੱਤੀਆਂ ਸਾਲਾਂ ਦੀ ਉਮਰ ਹੈ, 34 ਸਾਲ ਦਾ ਐਕਸਪੀਰੀਅੰਸ ਚੱਕੀ ਫਿਰਦਾ ਨਾਲ ਡਰਾਈਵਰੀ ਦਾ, ਬੜਾ ਤਕੜਾ ਡਰਾਈਵਰ ਹੈ, 34 ਸਾਲਾਂ ਦਾ ਐਕਸਪੀਰੀਅੰਸ ਹੈ ਪੂਰਾ ਡਰਾਈਵਰੀ ਦਾ, ਇਹਨੂੰ ਹੈਵੀ ਵੀ ਲਾਇਸੈਂਸ ਬਣੇ ਨੂੰ ਵੀ ਕਿਤੇ 8 ਸਾਲ ਹੋ ਗਏ, ਉਹਦੇ ਕੋਲ ਗਏ ਉਹਨੂੰ ਤਾਂ ਸੁਣਾ ਦੇਗਾ, ਚੋਰੀ ਕਰਿਆ ਜੀ ਆਪਣਾ ਸਹੀ ਗੱਲ ਹੈ, ਬਸ
ਆ ਦੇਖ ਬਾਈ ਪੁਲਿਸ ਚ ਕਾਹਦਾ ਹੋ ਗਿਆ ਮਰ ਜਾਣਾ ਕਹਿੰਦਾ ਵਿੱਚ ਵਾਲੀ ਚਲਾਓ ਲੈ ਬਈ ਮੁੜਨ ਦਾ ਟਾਈਮ ਆ ਗਿਆ ਮੈਂ ਉੱਠਦੇ ਬਈ ਗੱਡੀ ਮੁੜਨ ਆ ਗਿਆ ਕਹਿੰਦੇ ਵੀ ਸਿੱਧੂ ਕੋਲੇ ਜਾਣਾ ਮੂਸੇ ਤੇ ਨਾਲੇ ਜਾਣਾ ਤਾਰੇ ਕੋਲੇ ਦੁਬਾਰੇ ਪਰ ਆਹ ਦੇਖ ਲਾ ਆਹ ਪਤੰਦਰ ਕਿੱਥੇ ਉੱਠਣ ਦਿੰਦਾ ਹੈ ਉੱਤੋਂ ਇਹੋ ਜਿਹਾ ਕਮਰਾ ਹੋਵੇ ਆਹ ਮੁੰਡਾ ਹੁਣ ਕੀ ਦੱਸੀਏ ਤੁਹਾਨੂੰ ਇਹਦੇ ਬਾਰੇ ਨਾਂ ਤਾਂ ਵੈਸੇ ਹੁੰਦਾ ਗੁਰਪ੍ਰੀਤ ਮਾਨ ਸ਼ਾਹੀਆ ਪਰ ਪਿਆਰ ਨਾਲ ਨਾ ਪਿਆਰ ਨਾਲ ਅਤੇ ਗੁੱਸੇ ਨਾਲ ਸਾਰੇ ਕਿਸੇ ਨਾਲ ਬਸ ਗੱਪੀ ਗੱਪੀ ਚੱਲਦਾ ਇਹਦੇ ਪਿੱਛੇ ਕੀ ਇਤਿਹਾਸ ਹੈ ਗੱਪੀ ਪਿੱਛੇ ਇਹ ਕਦੇ ਕਿਸੇ ਹੋਰ ਬਲੌਗ 'ਚ ਡਿਟੇਲ 'ਚ ਦੱਸਾਂਗੇ ਸਿੱਧੂ ਮੂਸੇਵਾਲ ਦਾ ਕਲਾਸਮੇਟ ਖਾਸ ਯਾਰ ਬੇਲੀ ਸਿੱਧੂ ਮੂਸੇਵਾਲ ਦਾ ਇਹ ਹੁਣ ਸਾਨੂੰ ਉਹਦੇ ਕੋਲ ਲੈ ਕੇ ਜਾਊ ਹੈਂ ਮਿਲਾ ਕੇ ਲਿਆਊ ਹਾਂ ਦੇਖ ਲੈ ਛਕਣਾ ਇਹੋ ਜਿਹੇ ਫੇਸ ਟਾਵਲ ਰੱਖੇ ਹੋਏ ਨੇ ਗੱਭਰੂ ਨੇ ਦੇ ਪਤਾ ਨੀ ਕਿਹੜਾ ਬ੍ਰਾਂਡ ਆ ਕਿਹੜਾ ਬ੍ਰਾਂਡ ਆ ਹੋਵੇ ਪਤਾ ਹੀ ਨਹੀਂ ਹਿਮਟੈਕਸ ਤੌੜੀ ਵਾਲੀ ਫੈਕਟਰੀ ਦਾ ਬਹੁਤ ਬ੍ਰਾਂਡ ਹੈ ਟ੍ਰਾਈਡੈਂਟ ਦਾ ਸਿੱਧੂ ਮੂਸੇਵਾਲਾ ਉਰੇ ਕਈ ਵਾਰੀ ਆ ਕੇ ਗਿਆ ਇਹਦੇ ਕੋਲੇ ਫਿਰ ਵੀ ਤੇਰੇ ਕੋਲੇ ਬੈਠੇ ਆ ਤੇਰੇ ਹੱਥੋਂ ਪਾਣੀ ਪੀਤਾ ਤੇਰੇ ਅਸਰ ਕਿਉਂ ਨੀ ਇਹ ਵੀਰੇ ਹੋ ਕੀ ਕਹਿੰਦੇ ਨੇ ਟ੍ਰੇਲਰ ਹੈ ਵੀ ਜਿਹੜਾ ਇਹ ਗੱਪ ਮਾਰਿਆ ਨਾ ਇਹ ਤਾਂ ਟ੍ਰੇਲਰ ਹੈ ਇਹਦੇ ਮਤਲਬ ਇਤਿਹਾਸ ਤਾਂ ਬੜਾ ਤਕੜਾ ਇਤਿਹਾਸ ਹੈ ਹਾਂ ਫਰਕ ਦੇਖ ਲੋ ਇਹ ਗੱਭਰੂ ਤਾਂ ਜਾਂਦਾ ਇੱਥੇ ਪਤਾ ਨੀ ਕਿਹਦੇ ਕੋਲ ਜਾਂਦਾ ਇੱਥੋਂ ਮਾਨਸਾ ਮੂਨਸਾ ਦੀ ਕਰਾ ਲੈਂਦਾ ਆ ਜਾ ਬਾਈ ਖੰਨੇ ਤੋਂ ਨਾ ਕਹਿੰਦੇ ਸਾਰਦੇ ਨੀ ਚੈਰੀ ਬੜੇ ਕੀ ਕਰੀਏ ਚੋਲ ਮੋਲ ਗੱਲਾਂ ਦੇ ਗੱਲਾਂ ਤੇ ਲਾਈਟ ਦੇ ਗਲੋ ਦੇ ਗੱਲਾਂ ਦੇ ਬਸ ਫਿਰ ਆ ਗਏ ਮੂਸੇ ਫਿਰ ਉਧਰੋਂ ਟਾਈਮ ਬਸ ਐ ਨਾ ਹੋਵੇ ਵੀ ਪਹਿਲਾਂ ਵੀ ਨੀ ਮਿਲਿਆ ਹੁਣ ਵੀ ਨਾ ਮਿਲੇ ਉਹ ਕੰਮ ਨਾ ਹੋਵੇ ਮੈਂ ਇੱਕ ਤੋਂ ਹੋਰ ਕਰਾ ਲੈ ਉਮੀਦ ਤਾਂ ਹੈ ਬੰਦਾ ਦਾ ਨਾਲ ਲੈ ਕੇ ਆਇਆ ਨਾ ਬਾਈ ਮੈਂ ਜਵਾਬ ਦੇ ਤੁਹਾਨੂੰ ਮੈਂ ਲੁਕ ਜਾ ਭੈਣ ਚੋਂ ਆ ਗਏ ਸਿੱਧੂ ਦੇ ਘਰੇ ਮਾਤਾ ਨੂੰ ਮਿਲੇ ਤੇ ਵੀਡੀਓ ਵੂਡੀਓ ਬੰਦ ਕਰੀ ਹੋਈ ਹੈ ਘਰੇ ਕਹਿੰਦੇ ਵੀ ਅਸੀਂ ਹੁਣ ਕਹਿੰਦੇ ਵੀ ਥੋੜੇ ਘਰੇ ਹਵੇਲੀ ਜਾ ਕਹਿੰਦੇ ਬਣਾ ਲਿਓ ਜਿੱਦੇ ਖੋਲਤੀ ਤੇ ਹੁਣੇ ਹੁਣੇ ਬਸ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਚੰਡੀਗੜ੍ਹ ਲਈ ਰਵਾਨਾ ਹੋ ਗਏ ਬਸ ਥੋੜੀ ਕੱਚ ਰਹੀ ਕੋਈ ਨਾ ਅਗਲੇ ਬਲੌਗ ਚ ਆ ਜਾਵਾਂਗੇ ਆਪਾਂ ਨੂੰ ਬਾਹਲੀ ਦੂਰ ਨੀ ਪੈਂਦਾ ਮਿਲ ਕੇ ਜ਼ਰੂਰ ਜਾਵਾਂਗੇ ਤੁਹਾਨੂੰ ਮਤਲਬ ਗੱਪ ਨੀ ਮਾਰਦੇ ਤੁਹਾਨੂੰ ਮਿਲ ਕੇ ਜ਼ਰੂਰ ਜਾਵਾਂਗੇ ਅਗਲੇ ਬਲੌਗ ਚ ਮਿਲਾਂਗੇ ਕੋਈ ਵੱਡੀ ਗੱਲ ਨੀ ਪਰ ਮਿਲ ਕੇ ਜ਼ਰੂਰ ਜਾਵਾਂਗੇ ਜਦੋਂ ਹੁਣ ਮਤਲਬ ਨਿਕਲੀ ਪਏ ਜਾਂ ਬਲੌਗ ਕਹੀ ਤਾਂ ਵੀ ਕਰਨਾ ਸਿੱਧੂ ਨਾਲ ਤਾਂ ਕਰਾਂਗੇ ਤਾਂ ਜ਼ਰੂਰ ਐਤਕੀ ਚਲੋ ਮਾਤਾ ਹੀ ਸਹੀ ਤੇ ਪਰ ਅਗਲੀ ਵਾਰ ਸਿੱਧੂ ਨਾਲ ਵੀ ਮਿਲਾਂਗੇ ਕੋਸ਼ਿਸ਼ ਜਾਰੀ ਰਹੂਗੀ ਹੁਣੇ ਹੁਣੇ ਪਾਸੇ ਸਿੱਧੂ ਦੇ ਪਿੰਡ ਤੋਂ ਰਵਾਨਾ ਹੋ ਕੇ ਇਹ ਘਰਾਂ ਨੂੰ ਜਾਂਦੇ ਹੋਏ ਕੀ ਹਵੇਲੀ ਥੋੜ੍ਹੀ ਜਿਹੀ ਦੁਬਾਰੇ ਦਿਖਾ ਦੇ ਰਿਹਾ ਹਵੇਲੀ ਦੇ ਕੰਮ ਚੱਲੀ ਜਾਂਦਾ ਵਾਧੂ ਅੰਦਰ ਫੁੱਲ ਸਸਤੀ ਹਵੇਲੀ ਸਸਤੀ ਹਵੇਲੀ ਉਹ ਤੂੰ ਭਾਵੇਂ ਖਿੱਚ ਦੋ